ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਹੈਗੇ ਆ ਸਾਡੇ ਸੈਟਰਡੇ ਐਂਡ 10:11 ਹੋ ਚੁੱਕੇ ਨੇ ਤੇ ਆਪਾਂ ਆ ਚੁੱਕੇ ਆ ਕੰਮ ਦੇ ਉੱਤੇ ਤੇ ਹਜੇ ਕੋਈ ਵੀ ਕੰਮ ਨਹੀਂ ਸ਼ੁਰੂ ਕੀਤਾ ਐਂਡ ਆਈ ਗॉट ਮਾਈ ਨੇਲਸ ਤੇ ਹੁਣ ਮੈਂ ਛੇਤੀ ਜਾਣੀ ਹੈ ਨਾ ਕੁਕੀਜ਼ ਅਵਨ ਦੇ ਵਿੱਚ ਰੱਖ ਦੇਣੀ ਆ। ਅਵਨ ਨੂੰ ਕਰ ਲਈਏ ਮਾੜੀ ਆ ਪ੍ਰੀ ਹੀਟ ਐਂਡ ਉਹਦੇ ਤੋਂ ਬਾਅਦ ਦੇ ਵਿੱਚ ਮੈਂ ਛੇਤੀ ਕੁਕੀਜ਼ ਬਣਾ ਕੇ ਇੱਥੇ ਲਗਾ ਦੇਣੀਆਂ ਨੇ ਤੇ ਉਸ ਤੋਂ ਪਹਿਲਾਂ ਮੈਂ ਬਣਾਉਣੀ ਆ ਆਪਣੀ ਲਈ ਇੱਕ ਟੇਸਟੀ ਇਹੀ ਕੌਫੀ ਤਾਂ ਕਿ ਸਾਡਾ ਦਿਨ ਸਟਾਰਟ ਹੋ ਜਾਵੇ। ਚਲੋ ਮਿਲਦੇ ਆ ਵਿਦ ਕੌਫੀ ਐਂਡ ਵਿਦ ਕੁਕੀਜ਼। ਓਕੇ, ਆਪਾਂ ਡਿਸਾਈਡ ਕੀਤਾ ਹੈ ਕਿ ਆਪਾਂ ਇਹਨੂੰ ਇੱਦਾਂ ਹੀ ਰੈਪ ਕਰ ਦੇਣਾ ਆ ਕਿਉਂਕਿ ਆਪਣਾ ਜਿਹੜਾ ਪੈਕਟੀ ਜਿਹੀ ਆ ਉਹ ਉਹਦੇ ਨਾਲੋਂ ਵੱਡਾ ਹੋ ਗਿਆ ਕੇਕ ਪੌਪ, ਫਿਰ ਆਪਾਂ ਉਹਦੇ 'ਚ ਪਾ ਨਹੀਂ ਸਕਦੇ ਤੇ ਫਿਰ ਮੈਂ ਉਹਨੂੰ ਦੋਨਾਂ ਸਾਈਡਾਂ ਤੋਂ ਕੱਟ ਕੇ ਉਹਨੂੰ ਇੱਦਾਂ ਕਰ ਦਿੱਤਾ। ਜੁਗਾੜ copiaré este canal.
side. I'm not really sure. ਅੰਦਰ ਰੱਖਤਾ ਮੈਂ ਇਹਨਾਂ ਨੂੰ ਇਦਾਂ। ਚਲੋ ਜੀ ਇੱਥੇ ਕਰਦੇ ਆ ਆਪਾਂ ਆਪਣੇ ਬਲੌਗ ਦਾ ਐਂਡ। ਆਪਾਂ ਕਰ ਲਈ ਆ ਸਾਰੀ ਸਫਾਈ ਤੇ ਆ ਬਚਿਆ ਆਪਣਾ ਗਾਰਬੇਜ ਜਿਹੜਾ ਕਿ ਆਪਾਂ ਹੁਣੇ ਚੱਕ ਕੇ ਜਾਣਾ ਆ। ਐਂਡ ਆਪਾਂ ਸਾਰਾ ਡ੍ਰਿਜ਼ਲ ਕਲੀਨ ਕਰ ਦਿੱਤਾ ਆ ਐਂਡ ਵੀ ਆਰ ਰੈਡੀ ਫॉर ਟੁਮਾਰੋ। ਟੁਮਾਰੋ ਇਜ਼ ਸੰਡੇ। ਅੱਜ ਸੈਟਰਡੇ ਸੀ, ਸਾਡਾ ਸੈਟਰਡੇ ਬੜਾ ਬਿਜ਼ੀ ਨਿਕਲ ਗਿਆ ਤੇ ਦੇयर ਵੀ ਗੋ। ਤੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਅਗਲੇ ਬਲੌਗ ਦੇ ਵਿੱਚ। ਹੋਪਫੁਲੀ ਤੁਸੀਂ ਖੁਸ਼ ਰਹੋਗੇ, ਆਪਣਾ ਖਿਆਲ ਰੱਖੋਗੇ ਤੇ ਇੰਜੋਏ ਕਰੋਗੇ ਤੇ ਜ਼ਿੰਦਗੀ ਮਾਣੋਗੇ। ਯੈਸ ਬਾਏ, ਟੇਕ ਕੇਅਰ।